ਇਹ ਕੱਢ ਦੇ ਉਹ ਦੇ ਨਾਲ ਮਗਰ चले ना चलेगा अगला चला जाता है Start man.
चल यार ਸਾਡੇ ਬਾਬੂ ਜੀ ਆਏ ਨੇ ਮੈਂ ਦਿੱਲੀ ਵਿੱਚ ਵਾਲਾ ਬਾਕੀ ਦਾ ਕੰਮ không cả không mà बोला कि इंडिया में यार यार
ਕਿਹੜਾ ਹੋਇਆ ਭਾਈ ਜਿਹੜਾ ਵੀ ਹੈ ਨਹੀਂ ਮਾਰਨਾ ਇਹ ਹੋ ਗਿਆ Ada, silakan. ਇਹ ਫਾਈਨਲ ਖੇਡਣ ਜਾ ਰਹੇ ਨੇ ਉਹਨੇ ਕਿਹਾ ਜਿੱਤ ਕੇ ਥੋੜੇ ਲੱਭਣੇ ਨੇ ਹਾਰ ਕੇ 4 ਲੱਭ ਲੈਣੇ ਤੇ ਕੀ ਲੋੜ ਹੈ ਸਾਨੂੰ ਚੱਕ ਲੈ ਜਿਹੜਾ ਖਟਾ ਲੋ ਅਰੇ ਕੋਈ ਐ ਮੇਰਾ ਕੰਮ ये मान लिया भाई तेरे को क्या plan लिया टोला खा लिया आओ टोला लाओ हाँ Kalau